सेल जी सेल तीर पे जो कोई लेना ले यो बस मिनट मारो कहने मुझसे ਹਾਂਜੀ ਗਾਇਸ ਕੀ ਹਾਲ ਚਾਲ ਆ ਗਿਆ ਨਵੇਂ ਵਲੋਗ ਦੇ ਨਾਲ ਅੱਜ ਤਰੀਕ ਹੋ ਗਈ 10 ਅਗਸਤ ਤੇ ਵਲੋਗ ਜਿੱਦਾਂ ਕਿ ਤੁਸੀਂ ਦੇਖਿਆ ਆਪਾਂ ਪੰਜਕੋਸੀ ਆਏ ਹੋਏ ਆ ਮੇਲੇ ਦੀਆਂ ਤਿਆਰੀਆਂ ਤੁਹਾਨੂੰ ਦਿਖਾਈਆਂ ਡੈਕੋਰੇਸ਼ਨ ਵਗੈਰਾ ਵੇਖੀ ਪਹਿਲੀ ਵਾਰੀ ਆਏ ਸੀ ਤੇ ਪਹਿਲੀ ਵਾਰ ਦਾ ਐਕਸਪੀਰੀਅੰਸ ਆਪਣਾ ਬਹੁਤ ਵਧੀਆ ਰਿਹਾ ਅੱਜ ਹੈਗਾ ਮੇਲਾ ਆਪਣਾ ਜਿਹੜਾ ਮੇਨ ਬਚਪਨ ਤੋਂ ਮੇਲਾ ਦੇਖਦੇ ਆ ਰਹੇ ਹਾਂ ਕੱਟ ਕੱਟ ਬਚਪਨ ਤੋਂ ਜਿਹੜਾ ਆਪਾਂ ਮੇਲਾ ਦੇਖਦੇ ਆ ਰਹੇ ਹਾਂ ਹੋਰ ਕਿਸੇ ਮੇਲੇ ਦਾ ਸਾਨੂੰ ਇੰਨਾ ਚਾਹ ਨਹੀਂ ਹੁੰਦਾ ਜਿੰਨਾ ਪੰਜਕੋਸੀ ਦੇ ਮੇਲੇ ਦਾ ਚਾਹ ਹੁੰਦਾ ਅੱਜ 10 ਅਗਸਤ ਪੰਜਕੋਸੀ ਦਾ ਮੇਲਾ ਸੋ ਮੁੰਡਿਓ ਐਕਸਾਈਟਡ ਹੋਰ ਪੂਰੇ ਬਹੁਤ पिछले मेले च आप देखते भी आप उतो चल के आते मलोटो पर अज आप इतें ही हाँ सो इतों ही आप स्टार्ट करते हैं पहला चलते हैं कुटिया मत्था टेकन फिर उस तो बाद जी ट्रेन आनी है जी ट्रेन मलोटो आनी होंगी फिर आप स्टेशन से चलेंगे क्योंकि आप भी माहौल देखा स्टेशन से जाके इदा का बंदा है पहला चलते हैं मत्था टेकन बाकी काम बाद बोल भाई संत लाल की जय चलो चलो जय सो इतों का माहौल जरा ठंडा है हले ट्रेन आई तो सारा भर जूगा सो इधर चल रहा जी पुड़िया आलू का लंगर छकी आप भी चलो जी लंगर पानी छक के आप बहर आ गए तो हूँ आप जा रहे हैं स्टेशन कड़ूका आ रहा है उन्हें चलते हैं ਲੜੁੱਕੇ ਦੇ ਨਾਲ ਨਾਲ ਇੱਕ ਕਾਰ ਵੀ ਆ ਰਹੀ ਹੈ ਸਟੇਸ਼ਨ ਤੋਂ ਸਵਾਰੀਆਂ ਲੈਣ ਵਾਸਤੇ ਲਓ ਜੀ ਸੰਗਤ ਆਣੀ ਸਟਾਰਟ ਹੋ ਚੁੱਕੀ ਹੈ ਕੀ ਹੋ ਗਿਆ ਇੱਥੇ ਹੀ ਰੋਕ ਦੋ ਕਹਿੰਦੇ ਆਜੋ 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 ਆਵੀ ਗੱਡੀ ਇੱਥੇ ਰੋਕ ਕੇ ਹੁਣ ਤਾਂ ਉਤਰੇ ਜਾ ਹੁਣ ਕੀ ਆਹਾ ਵਾਹ ਜੀ ਵਾਹ ਚਲੋ ਜੀ ਚਲੋ ਉਹ ਪਹੁੰਚ ਗਏ ਜੀ ਪਹੁੰਚ ਗਏ ਆਪਣੇ ਨਾਲ ਦੇ ਪਹੁੰਚ ਗਏ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਉਹ ਭਾਜੀ ਸ਼ਣੀ ਜੀ ਸੰਨੀ तू कदों आया गड्डी पीछे ही रोक दी तो संगत आ गई सारी कुटिया च मत्था टेक रही है ते गोला भी मत्था टेकन गए है भाई तुसी नहीं जाना जा रहे हैं जी दो जा रहे हैं गर्मी बहुत ठीक सो मत्था टेक के नाश्ता पानी छक के बस बस करते जेडी गर्मी ज्यादा लग रही थी मेले ते आपां नूं ते दो तीन घंटे रेस्ट करके पानी रेस्ट कर तू हुण कुछ खाण पीण आए आ पी पी जल्दी भी गोले पैण है मर्चा बहुत है भरावा गोल गप्पे खान आए हैं 10 बजे दे पए सी के मतलब रेस्ट करिए ने हुन सवा एक खान पीन आए हैं लियाओ जी एक अखवा दो जी अभी आंदे चल पाओ मर्चा बहुत पाई है पापड़ी खा दे गोल गप्पे खान तो बाद कमरे जाके हुन आपा चले लंगर खान ऐतकी जेड़ा मेले दी गर्मी है ना अंता दी गर्मी है बाकी दीपू दसूगा दीपू गर्मी दस ऐतकी बहुत ज्यादा है इस करके अपना अपना ऐतकी ज्यादा की हर साल ही ज्यादा होंदी है हर साल ही ज्यादा होंदी है जी आज दी गर्मी है बहुत ज्यादा इट लाके आज दी गर्मी है बहुत ज्यादा है इस करके लोका दा पसीना ही नहीं सुक रिया इस करके लंगर खा के ते अपने अपने घरे जाण दी कृपालता करो धन्यवाद ठीक है चलो आपां लंगर खांदे आं जाके तो लंगर खा के आप हुण मेले च एंटर कर चुके हैं तो हुण साडी सलाह बनी है फिलहाल एक्सप्लोर करन दी सवेर तो नहीं टाइम कितना हुण 3:15 हो गए हुण सोचा भी अगे अभी असि हुण एक्सप्लोर करिए आ गए हैं मेले दे अंदर हाँ जी भरा जी भरा जी भरा जी सेल जी सेल 30 रुपए सेल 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 माता की हनुमान जी की सोमवार दे व्रत की रश होने इधर भी हो चुके हैं पहले है नहीं सी क्योंकि पहला लोकी गर्मी महसूस ज्यादा कर रहे थे पीर फरक्का हो चुका है की गर्मी मेनू ज्यादा फील हो रही है सारे मेले नालों बाकी चलो कोई गल नहीं आए हैं तुहानू मेला एक्सप्लोर करके जावांगे वाह जी वाह आ जी आ ऐनका लै जाओ मेरे वीरो ऐनका लै जाओ की रेट भाजी 150 महंगिया करती हैं 100 होंगे जी हाँ जी कप लै जाओ लव स्टोरी वाले वाह जी वाह अच्छी थी शॉर्ट भी है गया मल्होत्रा टॉयज हर प्रकार के टेडी बियर और गुड्डे सिर्फ 50 रुपए कुछ नहीं दिख रहा भरावा इतनी गर्मी चूल्हे लाइए थे की करते हो की हो गया की कर रहा ए तू लेता चल गया तू
लड़ाई हो चुकी है जी मेले च। असली गल है बच्चे का चूल्हा हां इनकलाब पे गया बड़ा चढ़ता सीगा ता करके लड़ाई हुई है। हर मेले ते होनी होनी हुंदी है लड़ाई तो निकल के अगे वधे आ। लेडीज आइटम्स आ गई सारिया कलचर लै जाओ जी कंगिया लै जाओ जी जो कोई लैना लै जाओ बस मिनट मारो। आ गया जी क्रोकरी का समान आ गया सलमान खान तो जी मेले की हद इत्थे खत्म हुंदी है ते इत्थे हुण कबड्डी का मैच चलूगा आपां वेख नहीं पावांगे ये वेखूगा शायद रीतु इत्थे ही होगा वेखेगा मैच जिहड़ा कबड्डी का दूजा नाम हुंदा ना ਉਹ ਡੇਰੇ ਵੱਲੋਂ ਹੁੰਦਾ ਸੋ ਤਾਂ ਕਰਕੇ ਡੇਰੇ ਵਾਲਿਆਂ ਨੂੰ ਸਪੈਸ਼ਲ ਇਨਵੀਟੇਸ਼ਨ ਹੁੰਦਾ। ਕਿਆ ਬਾਤ ਹੈ ਮੇਰੇ ਵੀਰੋ ਗਲੋਬਲ ਗੋਲ ਹੈ ਬਿਦੂ ਓਏ ਗੱਲ ਸੁਣ ਜਲਦੀ ਪਤੇ ਦੀ ਗੱਲ ਦੱਸਾਂ ਤੈਨੂੰ ਰਾਤੀ ਵੀ ਕਿੰਨੇ ਵਾਰੀ ਕਿਹਾ ਸੀਗਾ ਤਿੰਨ ਚਾਰ ਵਾਰੀ ਕਿਹਾ ਸੀ ਨਾ ਪ੍ਰਿਥਵੀ ਗੋਲ ਹੈ ਸੱਚੀ ਗੋਲ ਹੈ ਯਾਰ ਮੈਂ ਵਿਸ਼ਵਾਸ ਨਹੀਂ ਕੀਤਾ। ਚੱਲ ਵੀ ਚੰਡੋਲ ਚੱਲ ਵੀ ਐਤਕੀ ਵੱਡੀ ਚੰਡੋਲ ਨਹੀਂ ਲੱਗੀ ਇੱਥੇ ਨੱਕ ਕੰਨ ਬਿਨੇ ਜਾਂਦੇ ਹਨ ਬਿਨਾਂ ਦਰਦ ਕੀਤੇ ਨੱਕ ਕੰਨ ਬਿਨੇ ਜਾਂਦੇ ਹਨ ਕੋਈ ਬਾਤ ਨਹੀਂ ਚੱਪਲਾਂ ਦੇਖ ਲਓ ਕਹਿੰਦੇ ਭਾਜੀ ਕੀ ਪ੍ਰਾਈਜ਼ ਹੈ 100 ਰੁਪਏ ਸਾਰੀਆਂ ਉਹ 50 ਰੁਪਏ ਆਪਾਂ ਲੈਣੀ ਤਾਂ ਨਹੀਂ ਪਰ ਤੁਹਾਨੂੰ ਫਿਰ ਵੀ ਮੇਲੇ ਵਾਲੇ ਰੇਟ ਦੱਸੀ ਦੇ ਆ। ਗਰਮੀ ਨੂੰ ਮੁੱਖ ਰੱਖਦੇ ਹਾਂ ਆਪਾਂ ਪਹੁੰਚ ਚੁੱਕੇ ਹਾਂ ਜੀ ਕਰਨ ਸੋਡੇ ਵਾਲੇ ਕੋਲ ਜਿੱਥੇ ਪ੍ਰਾਈਜ਼ ਹੈ 10 ਰੁਪਏ 10 ਰੁਪਏ 10 ਰੁਪਏ ਅੱਛਾ ਆਪਣਾ ਨਹੀਂ ਹੈਗਾ ਚੱਕੋ ਜੀ ਆ ਗਿਆ ਪੁਦੀਨਾ ਤੇ ਮਸਾਲਾ ਤੁਹਾਡਾ ਮਿਕਸ ਪੀ ਕੇ ਚੱਲ ਵਧੀਆ ਚੱਲ ਆ ਦੋ ਹੋਰ ਕਰਦੇ ਦੇ ਦੋ ਆਦੀ ਪੈਂਟ ਵੇਖ ਲੈ ਪਿੱਛੋਂ ਇੱਕ ਵਾਰੀ ਕੋਈ ਗੱਲ ਨਹੀਂ ਯਾਰ ਜਾ ਰਹੇ ਹੁੰਦੇ ਜਾ ਰਹੇ ਹੁੰਦੇ ਜਾ ਰਹੇ ਕਹਿੰਦੇ ਮੂਸੇ ਵਾਲਾ ਕਿੰਨੇ ਦੀ ਭਾਜੀ 150 ਲਓ ਜੀ ਟੀ ਸ਼ਰਟਾਂ ਵੀ ਇੱਥੇ ਹੈਗੀਆਂ ਉਸਤਾਦ ਜੀ ਮੂਸੇ ਵਾਲਾ ਜਿਹੜੇ ਗੋਲ ਗੱਪੇ ਆਪਾਂ ਖਾਧੇ ਸੀ ਹੋਰ ਹੀ ਤੂੰ ਵੀਰ ਖਾਣ ਪਹੁੰਚ ਗਏ ਹੁਣ ਸਾਨੂੰ ਵੀ ਖਵਾਇਆ ਸੋ ਫਿਲਹਾਲ ਜਿਹੜਾ ਗੋਲ ਗੱਪੇ ਖਾ ਕੇ ਵਿਹਲੇ ਹੋ ਗਏ ਪਰ ਐਤਕੀ ਜਿਹੜਾ ਮੇਲੇ ਵਾਲਾ ਮਤਲਬ ਬਲੌਗ ਹੈ ਨਾ ਉਹ ਇੰਨਾ એનર્ਜੀ ਨਾਲ ਨਹੀਂ ਬਣ ਰਿਹਾ ਕਿਉਂਕਿ ਅਸੀਂ ਆਪ ਹੀ ਢਿੱਲੇ ਪੈ ਗਏ ਅਸਰ ਰਸ ਜ਼ਿਆਦਾ ਸੀ ਹਾਂ ਗਰਮੀ ਉਸ ਤੋਂ ਜ਼ਿਆਦਾ ਸੀ ਅੱਛਾ ਜਿਹਦੇ ਕਾਰਨ ਮਤਲਬ ਇੰਨੀ ਗੁੰਮਸਮ ਹੋਈ ਪਈ ਸੀ ਨਾ ਕੁਝ ਕਰਨ ਨੂੰ ਮਨ ਨਹੀਂ ਕਰਦਾ ਅਸੀਂ ਬੈਠੇ ਰਹੀਏ ਬਸ ਲੇਟੇ ਰਹੀਏ ਰੈਸਟ ਕਰਦੇ ਰਹੀਏ ਹੁਣ ਵੀ ਧੱਕੇ ਨਾਲ ਹੀ ਉੱਠੇ ਹਾਂ ਵੀ ਚਲੀਏ ਵਲੋਗ ਬਣਾਈਏ ਕਿਉਂਕਿ ਆਏ ਹਾਂ ਤਾਂ ਵਲੋਗ ਬਣਾ ਕੇ ਹੀ ਜਾਵਾਂਗੇ ਨਹੀਂ ਤਾਂ ਬੈਠੇ ਹੀ ਰਹਿਣਾ ਸੀਗਾ ਵਲੋਗ ਪਿੱਛੇ ਆ ਗਏ ਬਸ ਫਾਈਨਲੀ ਵੇਲਾ ਹੋ ਚੁੱਕਿਆ ਹੈ ਜਾਣ ਦਾ ਸਟੇਸ਼ਨ 'ਤੇ ਇੱਕ ਦਿਨ ਪਹਿਲਾਂ ਇਹ ਐਕਸਪੀਰੀਅੰਸ ਬਹੁਤ ਵਧੀਆ ਰਿਹਾ ਓਵਰਆਲ ਵਧੀਆ ਰਿਹਾ ਸਭ ਹੁਣ ਬਸ ਚਾਹ ਪੀ ਕੇ ਚੱਲਦੇ ਹਾਂ ਆਪਾਂ ਚਲੋ ਜੀ ਜੈ ਹੋ ਜੈ ਬਾਬੇ ਦੀ ਆਵਾਂਗੇ ਬਾਬਾ ਜੀ ਫਿਰ ਅਤੇ ਰਿਧੂ ਵੀਰ ਇੱਥੇ ਹੀ ਹੈ ਮੈਂ ਗੋਲਾ ਅਤੇ ਸੰਯਮ ਜਾ ਰਹੇ ਹਾਂ ਰਿਧੂ ਵੀਰ ਇੱਥੇ ਹੀ ਹੈ ਸੇਵਾ ਕਰਕੇ ਆਉਣਗੇ ਕੱਲ੍ਹ ਓਕੇ ਭਾਅ ਜੀ ਮਿਲਦੇ ਹਾਂ ਕੱਲ੍ਹ ਦੇਖਦੇ ਹਾਂ ਜੇ ਘੜੁੱਕਾ ਆ ਗਿਆ ਘੜੁੱਕੇ ਨਹੀਂ ਤਾਂ ਪੈਦਲ ਜਾਵਾਂਗੇ ਸੋ ਮੇਲੇ ਨੂੰ ਕਰਕੇ ਬਾਏ ਬਾਏ ਤੁਰ ਪਿਆ ਸਟੇਸ਼ਨ ਵੱਲ ਨੂੰ ਸੀ ਨਾ ਘੜੁੱਕਾ ਸੀਗਾ ਤੇ ਪੈਦਲ ਜਾ ਰਹੇ ਹਾਂ ਪਹੁੰਚ ਗਏ ਸਟੇਸ਼ਨ ਤੇ ਤਸੱਲੀਆਂ ਹੋ ਗਈਆਂ ਭਰਾਵਾ ਇੰਨੀ ਗਰਮੀ 'ਚ ਆਏ ਹਾਂ ਤੁਰ ਕੇ ਟ੍ਰੇਨ ਆਪਣੀ ਆ ਗਈ ਤੇ ਕਾਰਨਾਮੇ ਵੇਖੋ ਸੰਗਤ ਦੇ ਚਲੋ ਜੀ ਓਕੇ ਵੀਰ ਸਹੀ ਵੀਰ ਜਾ ਰਹੇ ਸਿੱਧਾ ਸਰਸੇ ਤੇ ਆਪਾਂ ਮਲੋਟ ਆ ਗਿਆ ਉਤਰੀਏ ਸੋ ਮੇਲਾ ਕਿੱਦਾਂ ਦੇ ਰਿਹਾ ਜੀ ਗਰਮੀ ਜ਼ਿਆਦਾ ਸੀ ਹਾਂ ਗਰਮੀ ਬਹੁਤ ਜ਼ਿਆਦਾ ਤਾਂ ਹੀ ਸਾਡੇ ਹਾਲ ਵਿਗੜੇ ਪਏ ਓਕੇ ਸਰ ਮਿਲਦੇ ਹਾਂ ਫਿਰ ਚਲੋ ਜੀ ਮੋਹਨ ਵੀਰ ਆ ਚੁੱਕੇ ਸਾਨੂੰ ਲੈਣ ਮੇਲਾ ਦੇਖ ਕੇ ਸੰਯਮ ਵੀਰ ਨੂੰ ਸਟੇਸ਼ਨ ਤੇ ਹੀ ਗੁੱਡ ਬਾਏ ਕਰਕੇ ਸਟੇਸ਼ਨ ਤੋਂ ਆਪਾਂ ਆ ਗਏ ਘਰੇ ਮੇਲੇ ਦੀ ਜੇ ਗੱਲ ਕਰ ਲਈ ਤਾਂ ਮੇਲੇ ਤੇ ਬਸ ਯਾਰ ਕਿਆ ਹੀ ਕਹਿਣਾ ਮਤਲਬ ਇੰਨੀ ਜ਼ਿਆਦਾ ਗਰਮੀ ਸੀਗੀ ਬਸ ਜਿੰਨਾ ਕੁ ਵਲੋਗ ਬਣਿਆ ਉਹ ਤੁਹਾਡੇ ਸਾਹਮਣੇ ਅਤੇ ਜਿੰਨਾ ਕੁ ਨਹੀਂ ਬਣਿਆ ਉਹ ਮੈਂ ਜਾਣਦਾ
भी कितने कितने नहीं बना सकिया ना। सो जे व्लॉग पसंद आए तो लाइक कमेंट शेयर करो। ओके बाय, मिलते हैं नेक्स्ट व्लॉग दे।